बिस्मिल्लाहिर्रहमानिर्रहीम। अस्सलामुअलैकुम। हाँ जी, की हाल चाल है? ठीक हो? सूरज हो गया जनाब तलु, माशाल्लाह जी। कल सी छुट्टी, जुमा सी, तो जनाब मेरी जने कल छुट्टी ते सन, अज गए ने आ। अल्लाह तुहाडा भला करे। तो अज आई ना उत्ते कोई गैर जी बनी है, बदले दे भी माड़ी माड़ी ना। ठीक है जी। ए जनाब फस्ट चनाई थले खलो के जी लगती है, भी हूँ चगाठा खलोनी है, तो फिर उत्तों जनाब गो करके तो चगाठा के उत्तों काम शुरू हो जाएगा। भाई अमजद भी पहुँच आए ने, माल उत्ते लगा चढ़न। ठीक है जी। तो सुबह सुबह का टाइम है, तो हूँ मौसम जोड़ा वो जनाब बतातरीज चेंज पे होंगे दिन ब दिन, क्योंकि धुप शुप चंकी टका के लगती है। ठंड है जी जनाब वो बिल्कुल घटती जाती है भी हौली हौली, हूँ स्पैशली दिन न। लो जी इट गई है आ। ठीक है जी। लो जी इट गई सी मुक, गड़ियां आ गई ने इट ला के, इट दोबारा शुरू करा लीए हूँ। आन दो चलो हो जाए जी सीधी। पर यूं गड्डी दसो तुसी। ठीक है थोड़ी कटा, ठीक है जान दो, कट लो और मासा। खलो जो थोड़ी जी, इधर करो सू कच्छ थोड़ी जी, कच्छ थोड़ी जी पवाओ पिछू। बस ठीक है। ठीक है ट्रैक्टर ना पवाओ, ट्रैक्टर नू सीधा रखो तां खिद बाणी सू। ठीक है ठीक, जान दे उस, जान दे उस, टायर सीधा कर लो थोड़ा आ जाएगा करके, इतने चोखा आगा ना खड़े हो इतने ही सीधा कर लो। चलो जान दे पीछा। नहीं लो ही रखो, फेरा फेरा के ला लो, लो ही रखो, अगा कर लो थोड़ा। एक बारी अगा करके करो सू हो जाता। क्योंकि वो फिर अंज पवा के ना तो रिवर्स कर ले। लो जी मैं जा रहा गराज वांडा। ठीक है जी। नाले तो नाले विलाग शेयर करने हैं, ट्रैवलिंग विलाग। तो जी जनाब उधर इट भी आ गई सी। ठीक है जी। इस वास्ते हो गया थोड़ा लेट, तो मैं हूँ जनाब निकल चला।
ਤੇ ਜੀ ਇੱਥੇ ਜਨਾਬ ਲਾਂਦੇ ਲੁੰਦੇ ਨੇ ਫਿਰ ਅੱਲਾ ਨੂੰ ਯਾਦ ਕਰਕੇ ਇੱਕ ਟਰੈਕਟਰ ਉਹ ਪੇ ਲਾਂਦਾ ਇੱਕ ਇਹ ਪੇ ਲਾਂਦਾ ਠੀਕ ਹੈ ਜੀ ਤੇ ਇਨਸ਼ਾਅੱਲਾ ਟਰੈਵਲਿੰਗ ਵਲੌਗ ਤੁਹਾਡੇ ਨਾਲ ਸ਼ੇਅਰ ਕਰਨੇ ਆ ਜਾਂਦਿਆਂ ਜਾਂਦਿਆਂ ਇਥੋਂ ਰਾਹ ਬਣ ਜਾਂਦਾ ਲਓ ਜਨਾਬ ਅੱਲਾ ਨੂੰ ਯਾਦ ਕਰਕੇ ਚੱਲਾਂ ਟੋਰੂ ਹੁਣ ਜਿਹੜੇ ਲੱਗੇ ਨੇ ਠੀਕ ਹੈ ਜੀ लो जी हेल तो सदे नेजाबाजी हो रही है तो वेखो तुसी इत्थे मैदान बने हैं गड्डियां घोड़े वेखो देखो थोड़ी जी खुदाई आई बड़िया गड्डियां सारे घोड़े ही आए हैं जवान जरा घोड़िया नू फेर टोर भी रहे ने ए कई विच नाल उन्हां उंज भी लियांदे हुंदे ने लोकां मार बड़ा आदम है जी लो जनाब असि पहुंच आए हैं गुजर चौक च जी गुजर चौक तो है जनाब शबाजपुर रोड ते सीधा हूँ इथों जाएंगे इथों जाके जनाब अगू जेड़ा वे ना बाईपास बाईपास तो होके तो फिर जनाब खारियां रोड ते चढ़ांगे ठीक है जी लो जी असी पहुँच आए हैं फतेहपुर पी एस ओ पेट्रोल पंप ते मैं जो भी पलौड़ी जाना तो इस पेट्रोल पंप तो तेल पवाना अक्सर अगर पवाना हो क्योंकि इन्हों की एवरेज ठीक है पंप ठीक है इतने बड़े टाइम ना पेशी हो गई किस टाइम ना आई 12:30 बजे 3000 का कर हण ग्यारह लीटर भी पूरा नहीं पिया 3000 का 3000 का तेल पिया 10 लीटर ते 80-85 पॉइंट ए जनाब आ गया जी दौलता नगर अजवा बेकरस इतों को मिठाई लैनी है थोड़ी जी अगे भी तुसी विलाग च वेख बैठे हो वैसे मिठाई का मयार ठीक है इन्हों का बेहतर है लो जनाब वालेकुम सलाम भाईजान बर्फी अगे रख दो कर हाँ कर सड़ो ठीक है चलो पानी पकड़ा दो मेहरबानी हाँ बह दे जी दौलता नगर ठीक है जी तो दौलता नगर वाला अजवा बेकर रेस्टोरेंट भी तो बेकरी भी ठीक है जी तो रेट जनाब इन्हें भी हूँ काफ़ी हाई कर सड़े जे रेट तकरीबन अगे तो ठीक ही जायज से लेकिन हूँ ज़्यादा हो गए इन्हों ए जनाब गलियाने तो अगे आ गए असी जिड़ी मलकिया गुठू ठहराए बहादुर पिंबर शहर न सड़क जाती सामने जनाब तो नज़र आ रहा अंडरपास होवेगा एस रोड का तो ओवरब्रिज बने का मोटरवे का ठीक है जी
ਇਹ ਛੋਟੇ ਰੋਡ ਦੀਆਂ ਗੱਡੀਆਂ ਥੱਲਿਓਂ ਲੰਘਣ ਕਰਨ ਦੀਆਂ। ਇਹ ਵੇਖਿਆ ਜੇ ਸਾਈਡਾਂ 'ਤੇ ਮਿੱਟੀ ਪਾਉਂਦੇ ਨੇ ਪਿਆ ਮੋਟਰਵੇ ਵਾਸਤੇ ਨਾ, ਇਹ ਹੁਣ ਥੱਲਿਓਂ ਖੁੱਲ੍ਹਾ ਕਰ ਦਿੱਤਾ ਨੇ, ਖੋਲ੍ਹ ਦਿੱਤਾ ਨੇ, ਯਾਨੀ ਗੱਡੀਆਂ ਛੱਡੀਆਂ ਲੰਘਣੀਆਂ ਸ਼ੁਰੂ ਹੋ ਗਈਆਂ ਨੇ। ਇਹ ਜਨਾਬ ਜੰਡਾਂ ਵਾਲਾ ਓਵਰ ਬ੍ਰਿਜ ਹੈ ਜੀ, ਜੰਡ ਸ਼ਰੀਫ ਪਿੰਡ ਵਾਲਾ, ਮਸ਼ੀਨਰੀ ਖਲੋਤੀ ਹੈ। ਇਹ ਜੀ ਮਲਕੇ ਪਿੰਡ ਦੇ ਵਿੱਚੋਂ ਦੀ ਲੰਘ ਕੇ ਨਾ ਅਤੇ ਪਲੌੜੀ ਜਾਈਦਾ, ਅਤੇ ਇਹ ਰਾਹ ਹਰੇਡਾ ਸੌੜਾ ਵੀ ਨਹੀਂ, ਗੱਡੀਆਂ ਕ੍ਰਾਸ ਹੋ ਹੀ ਜਾਂਦੀਆਂ ਨੇ, ਲੇਕਿਨ ਇੱਥੇ ਰਸ਼ ਹੁੰਦਾ ਨਾ, ਗੱਡੀਆਂ ਪਲੌੜੀ ਵਾਲੀਆਂ ਵੀ ਆਉਂਦੀਆਂ ਅਤੇ ਜਾਂਦੀਆਂ, ਇੱਥੇ ਅਕਸਰ ਇਹ ਕੰਮ ਹੁੰਦਾ, ਕ੍ਰਾਸਿੰਗ ਜਿਹੜੀ ਹੈ ਔਖੀ ਹੋ ਜਾਂਦੀ ਹੈ। ਇਹ ਵੇਖਿਆ ਜੇ ਲਓ ਜੀ ਅੱਗੋਂ ਗੱਡੀ ਆ ਗਈ ਹੈ, ਇਹਨੂੰ ਹੁਣ ਰਾਹ ਦੇਣਾ ਪੈਣਾ। ਇੱਥੇ ਥੋੜ੍ਹੀ ਜਿਹੀ ਜਗ੍ਹਾ ਆਇਆ ਸੀ, ਇੱਧਰ ਚਾੜ ਲੈਂਦੇ ਹਾਂ, ਇਹ ਪਿੱਛੋਂ ਲੰਘ ਜਾਏਦਾ ਅਤੇ ਫਿਰ ਪਿੱਛਾ ਕਰਕੇ ਅਗਾਂਹ ਟੁਰ ਪਵਾਂਗਾ। ਇਹ ਜੀ ਹੁਣ ਅਸੀਂ ਮਲਕਿਆਂ ਤੋਂ ਨਿਕਲ ਪਏ ਹਾਂ ਵਾਰ ਵਾਰ ਸਿੱਧਾ ਪਲੌੜੀ ਨੂੰ। ਇਹ ਹੁਣ ਮਲਕਾ ਪਿੰਡ ਵੀ ਪਲੌੜੀ ਵਾਲੀ ਸਾਈਡ 'ਤੇ ਵੀ ਇੰਜ ਵੱਧ ਆਇਆ, ਇਹ ਸਾਰੇ ਮਕਾਨ ਜਿਹੜੇ ਨੇ ਨਵੇਂ ਬਣੇ ਨੇ ਕੁਝ ਟਾਈਮ ਵਿੱਚ, ਠੀਕ ਹੈ ਜੀ। ਇਹ ਦੁਆਲੇ ਪੱਠੇ ਛੱਠੇ ਕਣਕ, ਇਹ ਹੁਣ ਟੋਟਾ ਥੋੜ੍ਹਾ ਜਿਹਾ ਤਕਰੀਬਨ ਕੋਈ 10 ਕਿੱਲੇ ਦਾ ਰਾਹ ਹੁੰਦਾ। ਲਓ ਜੀ ਜਨਾਬ ਮੈਂ ਆਇਆ ਪਹੁੰਚ, ਠੀਕ ਹੈ ਜੀ, ਅਤੇ ਰਾਹ ਦੇ ਵਿੱਚ ਤੁਸੀਂ ਵਿਜੂਅਲਸ ਵਹਿੰਦੇ ਰਹੇ ਹੋ ਕੀ ਸੂਰਤ ਹਾਲ ਹੈ। ਜਿਹੜੀ ਮੋਟਰਵੇ ਦਾ ਪੋਲ ਹੈ ਜਨਾਬ, ਉਹ ਵੀ ਤਕਰੀਬਨ ਹੁਣ ਮਿੱਟੀ ਚੰਗੀ ਭਲੀ ਪਾ ਧਰੀ ਨੇ ਅਤੇ ਕੰਮ ਜ਼ੋਰਾਂ ਸ਼ੋਰਾਂ ਨਾਲ ਜਾਰੀ ਹੈ। ਅਤੇ ਹੁਣ ਤੁਹਾਡੀ ਜਿਹੜੀ ਮੁਲਾਕਾਤ ਹੈ ਉਹ ਕਰਾਉਣੀ ਹੈ ਅਦਨਾਨ ਨਾਲ, ਠੀਕ ਹੈ ਜੀ। ਅਦਨਾਨ ਮੈਨੂੰ ਪਤਾ ਲੱਗਾ ਕਿ ਹੈ ਹਵੇਲੀ ਹੈ, ਹੁਣ ਚੱਲਣੇ ਹਾਂ ਅਤੇ ਫਿਰ ਪਤਾ ਲੱਗਦਾ ਕਿ ਅਦਨਾਨ ਕਿੱਥੇ ਵੇ। ਅਤੇ ਪਲੌੜੀ ਪਹੁੰਚਾਇਆ ਮੈਂ, ਠੀਕ ਹੈ ਜੀ, ਅਤੇ ਮੇ ਬੀ 1-2 ਦਿਨ ਦਾ ਸਟੇ ਹੋ ਜੇ ਇੱਥੇ, ਅਤੇ ਤੁਹਾਡੇ ਨਾਲ ਇਨਸ਼ਾਲਾ ਡੇਲੀ ਰੂਟੀਨ ਸ਼ੇਅਰ ਕਰਾਂਗੇ। ਇਹ ਗੇਟ ਖੁੱਲ੍ਹੇ ਆ ਹਵੇਲੀ ਦਾ, ਅਤੇ ਮੋਟਰਸਾਈਕਲ ਵੀ ਦਾਨ ਦਾ ਖਲੋਤੇ ਆ, ਅੱਲਾ ਭਲਾ ਕਰੇ। ਤਾਂ ਉਹ ਸਾਹਮਣੇ ਦਨਾਨ ਜੇ ਥੱਲੇ ਨਾ ਕੈਮਰਾ ਵੇਖ ਕੇ ਥੱਲੇ ਛੁੱਪ ਗਿਆ, ਮੈਂ ਤੁਹਾਨੂੰ ਉੱਤੇ ਜਾ ਕੇ ਵਿਖਾਵਾਂ। ਇਹ ਵੇਖਿਆ ਜੇ ਲਓ ਜੀ ਅਦਨਾਨ ਨੇ ਕੰਮ ਸ਼ੁਰੂ ਕਰਾਇਆ, ਤੁਹਾਨੂੰ ਮੈਂ ਵਿਖਾ ਜ਼ਰਾ। ਸਾਡੇ ਮਾਮੇ ਦਾ ਪੁੱਤਰ ਹਵੇਲੀ ਪਿਆ ਵੱਲਦਾ ਪਿੱਛੇ, ਵਾਹ ਬਾਈ ਵਾਹ, ਕਿਆ ਬਾਤ ਹੈ। ਇਹ ਵੇਖੋ ਹਾਂ ਪੱਥਰ, ਇਹ ਪੱਥਰ ਤਾਂ ਨਹੀਂ ਕਾਹਦੇ ਵਾਤੇ ਨੀ ਕਿਹੜੀ ਨੀਂਚ, ਆ ਜਿਹੜੀ ਆ ਥੱਲੇ ਆ ਬੀਮ ਹੈ ਕਿ ਕੀ ਹੈ? ਬੱਜਰ ਪੱਥਰ, ਨਹੀਂ ਤੇ ਪੱਥਰ ਕਿਉਂ ਵਿੱਚ, ਪੱਥਰਾਂ ਦਾ ਕੀ ਕੰਮ ਇਹਦੇ ਨਾਲ? ਬਲਾਕ ਠੋਸ ਨੇ ਦੂਜੇ ਨੇ ਸਾਦੇ, ਨਹੀਂ ਇੱਕ ਦੇ ਵਿੱਚ ਹੁੰਦਾ ਗੈਪ ਹੁੰਦਾ। ਲਓ ਹਾਂਜੀ ਮੈਂ ਤੁਹਾਨੂੰ ਜ਼ਰਾ ਵਹਾਂ ਅਦਨਾਨ ਕੀ ਕੰਮ ਕਰਾ ਰਿਹਾ। ਐਂ ਵੇਖੋ ਠੋਸ ਬਲਾਕ, ਸਾਹ ਜੀ ਬਲਾਕ ਵੱਲ ਜੇ ਕਿ ਇੰਨੇ ਜੇ ਬੇਕਾਰ ਹੀ ਹੈ ਨਾ, ਘੱਟ ਸੀਮੈਂਟ। ਇਹ ਕਿੰਨੇ ਦਾ ਇੱਕ, ਨਹੀਂ ਹੈ ਕਿੰਨੇ ਦਾ ਇੱਕ, ਕਿੰਨਾ ਮੋਰ 74 ਰੁਪਈਏ, ਕਿੰਨੀਆਂ ਇੱਟਾਂ ਦੀ ਥਾਂ ਲੈਂਦਾ ਹੈ? 4 ਇੱਟ ਦਾ, ਅਤੇ ਫਿਰ 20 × 84 20 ਰੁਪਈਏ ਦੀ, ਇਸ ਵੇਲੇ 5 ਇੱਟ ਹੈ 20 ਰੁਪਈਏ ਦੀ, ਨਹੀਂ 20 ਤੂੰ ਵੀ ਘੱਟ ਹੈ, ਠੀਕ ਹੈ। ਅਤੇ ਫਿਰ ਇਹਦਾ ਫਾਇਦਾ, ਇਹਦੀ ਅਤੇ ਉਹਦੀ ਉਮਰ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਇਹ ਲੋਕਾਂ ਦੀ ਮੱਤ ਮਾਰੀ ਹੈ ਉਂਝ, ਇਹ ਸਾਡੇ ਜਣਾ ਜਿਹਾ ਜਿਹੜਾ ਯੂਨਾਨ ਹੈ ਨਾ ਬੈਠੇ ਆ, ਇੱਕ ਵਾਰੀ ਇੱਕ ਛੋਟਾ ਜਿਹਾ ਪੈਗਾਮ ਦੇ ਛੁੜਾ, ਮੈਂ ਵੀਡੀਓ ਉਹਦੇ ਵਾਸਤੇ ਬਣਾਉਣਾ ਪਿਆ। ਉਹਨੂੰ ਆਖੋ ਜੋ ਕੁਝ ਘੱਲੇ ਹੀ ਬਿਲਕੁਲ ਬੇਕਾਰ ਹੈ। ਆਹ ਵੇਖ ਲਓ ਜੀ ਮੌਲਵੀ ਜੀ, ਆਪਣੀ ਕਾਰਕਰਦਗੀ ਵੇਖ ਲਓ।
ਇਹ ਤੁਹਾਡਾ ਹੁਣ ਤੱਕ ਕੰਮ ਜਿਹੜਾ ਹੋ ਗਿਆ ਅੱਲਾ ਹੈਰ ਕਰੇ ਤੇ ਹਾਂ ਬਿਲਕੁਲ ਥੋੜ੍ਹਾ ਜੀ ਜਨਾਬ ਮਾਮੇ ਦੇ ਪੁੱਤਰ ਕੋਲ ਮੈਂ ਆਇਆ ਪਹੁੰਚ ਇਹ ਮਾਮੇ ਦੇ ਪੁੱਤਰ ਤਾਂ ਅੱਜ ਮੂੰਹ ਬਣੇ ਆ ਅੱਜ ਪਤਾ ਨਹੀਂ ਕੀ ਬਸ ਵਿਚਾਰੇ ਦੀ ਕਿਸਮਤ ਅੱਲਾ ਹੈਰ ਕਰੇ ਆਓ ਗੱਡੀ ਕਿੱਧਰ ਕਰੀਏ ਆ ਬੂਹਾ ਕੰਮ ਕਰ ਬੂਹਾ ਖੋਲ ਇਹਨੂੰ ਅੰਦਰ ਹੀ ਬਾਹਰ ਖੜੀਏ ਬੂਹਾ ਖੋਲ ਤੈਨੂੰ ਅੰਦਰ ਵਾੜੀਏ ਕਿੱਥੇ ਵੇ ਥਾਂ ਗਲੀ 'ਚ ਨਹੀਂ ਖਲੋਣੀ ਹੈ ਬੂਹਾ ਲਾ ਅੰਦਰ ਗਲੀ 'ਚ ਨਹੀਂ ਖਲੋਣੀ